ਇਹ ਜੀ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀ ਜੀ ਸਾਹਿਬ ਦੀ ਹਦਾਇਤਾਂ ਮੁਤਾਬਕ SSP ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ IPS SSP ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ DSP ਸਾਹਿਬ ਨਾਭਾ ਸ਼੍ਰੀ ਦਵਿੰਦਰ ਅਤਰੀ ਜੀ ਦੀ ਨਿਗਰਾਨੀ ਹੇਠ ਜੀ ਕਾਸ਼ ਓਪਰੇਸ਼ਨ ਅਸੀਂ ਸ਼ੁਰੂ ਕੀਤਾ ਜੀ ਅਤੇ ਕੱਲ੍ਹ ਕਾਸ਼ ਓਪਰੇਸ਼ਨ ਦੇ ਦੌਰਾਨ ਅਸੀਂ 2 ਲੇਡੀਜ਼ ਨੂੰ ਅਲੱਗ ਅਲੱਗ ਥਾਂ ਤੋਂ ਸਾਡੇ IUs ਨੇ ਕਾਬੂ ਕੀਤਾ ਜੀ, ਜਿਨ੍ਹਾਂ ਤੋਂ ਚੌਕੀ ਇੰਚਾਰਜ ਛੀਂਟਾ ਵਾਲਾ SSP ਇੰਸਪੈਕਟਰ ਸਰਬਜੀਤ ਸਿੰਘ ਸਮੇਤ ਪੁਲਿਸ ਪਾਰਟੀ ਨੇ ਇੱਕ ਲੇਡੀਜ਼ ਨੌਂ ਦਾ ਜੀ ਅਮਰਪਾਲੀ ਉਰਫ ਜੋਤੀ ਨੂੰ ਕਾਬੂ ਕਰਕੇ ਉਹਦੇ ਕੋਲੋਂ 10 ਗ੍ਰਾਮ ਚਿੱਟਾ ਬਰਾਮਦ ਕੀਤਾ ਜੀ ਅਤੇ ਪਰਚਾ ਦਰਜ ਕਰਤਾ ਜੀ। ਅਤੇ ਇਸੇ ਤਰ੍ਹਾਂ ਜੀ ਚੌਕੀ ਇੰਚਾਰਜ ਗਲਵੱਟੀ PSA ਬਲਕਾਰ ਸਿੰਘ ਨੇ ਆਪਣੀ ਪੁਲਿਸ ਪਾਰਟੀ ਸਮੇਤ ਇੱਕ ਲੇਡੀਜ਼ ਜਿਹਦਾ ਨਾਂ ਪਤਾ ਲੱਗਿਆ ਪਰਮਜੀਤ ਕੌਰ ਰਿੰਮੀ ਉਹਨੂੰ ਕਾਬੂ ਕਰਕੇ ਉਸ ਤੋਂ ਬਰਾਮਦ ਵੀ ਹੋਈ 10 ਗ੍ਰਾਮ ਚਿੱਟਾ ਜੀ, ਜਿਨ੍ਹਾਂ ਦੇ ਖਿਲਾਫ਼ CNDPS ਐਕਟ ਅਧੀਨ ਮੁਕੱਦਮੇ ਦਰਜ ਕਰ ਦਿੱਤੇ ਜੀ ਅਤੇ ਤਫਤੀਸ਼ ਜਾਰੀ ਹੈ ਜੀ। ਅਤੇ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਖਿਲਾਫ਼ ਨਸ਼ਾ ਵੇਚਣ ਦੀਆਂ FIRs ਅਲੱਗ ਅਲੱਗ ਦਰਜ ਨੇ ਜੀ, ਉਹ ਡਿਊਰਿੰਗ ਇਨਵੈਸਟੀਗੇਸ਼ਨ ਸੀ ਬੱਚਾ। ਦੋਵੇਂ ਔਰਤਾਂ ਦੇ ਖਿਲਾਫ਼ ਪਏ ਨੇ ਜੀ? ਦੋਨੇ ਲੇਡੀਜ਼ ਸੀ ਜੀ, ਹਾਂਜੀ ਜੀ, ਦੋਨੇ ਲੇਡੀਜ਼ ਸੀ। ਨਹੀਂ ਜਿਹੜੇ ਪਰਚੇ ਦਰਜ ਨੇ ਪਹਿਲਾਂ ਵੀ ਉਹ ਵੀ ਦੋਨਾਂ 'ਤੇ ਹੀ ਆ? ਦੋਨਾਂ 'ਤੇ ਜੀ, ਹਾਂ ਪ੍ਰੀਵੀਅਸ ਰਿਕਾਰਡ ਇਹਨਾਂ ਦਾ ਪਰਚੇ ਦਰਜ ਹੋਏ ਨੇ ਜੀ, NDPS ਦੇ ਪਰਚੇ ਦਰਜ ਹੋਏ ਨੇ ਜੀ। ਅਤੇ ਹੁਣ ਫਰਦਰ ਕੀ ਕਾਰਵਾਈ ਜੀ? ਇਹਨਾਂ ਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਾਂਗੇ ਜੀ, ਪੁਲਿਸ ਰਿਮਾਂਡ ਹਾਸਲ ਕਰਕੇ ਜੀ ਫਰਦਰ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਜੀ। ਕੁਛ ਪਤਾ ਲੱਗਿਆ ਜੀ ਕਿੱਥੋਂ ਲਿਆਉਂਦੇ ਸੀ, ਕਿੱਥੇ? ਉਹ ਅਸੀਂ ਪੁੱਛਗਿੱਛ ਕਰਾਂਗੇ ਜੀ, ਪੁਲਿਸ ਰਿਮਾਂਡ ਹਾਸਲ ਕਰਕੇ ਜਿਹਨਾਂ ਦੇ ਬੈਕਵਰਡ ਲਿੰਕੇਜ ਦੀ ਫਾਰਵਰਡ ਲਿੰਕੇਜ ਦੀ ਡਿਟੇਲ ਸੀ। ਇਹ ਜੀ ਪੰਜਾਬ ਪੁਲਿਸ ਵੱਲੋਂ ਮਾਨਯੋਗ DG ਸਾਹਿਬ ਦੀ ਹਦਾਇਤਾਂ ਮੁਤਾਬਕ SSP ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ IPS SSP ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ DSP ਸਾਹਿਬ ਨਾਭਾ ਸ਼੍ਰੀ ਦਵਿੰਦਰ ਅਤਰੀ ਜੀ ਦੀ ਨਿਗਰਾਨੀ ਹੇਠ ਜੀ ਕਾਸ਼ ਓਪਰੇਸ਼ਨ ਅਸੀਂ ਸ਼ੁਰੂ ਕੀਤਾ ਜੀ ਅਤੇ ਕੱਲ੍ਹ ਕਾਸ਼ ਓਪਰੇਸ਼ਨ ਦੇ ਦੌਰਾਨ ਅਸੀਂ 2 ਲੇਡੀਜ਼ ਨੂੰ ਅਲੱਗ ਅਲੱਗ ਥਾਂ ਤੋਂ ਸਾਡੇ IUs ਨੇ ਕਾਬੂ ਕੀਤਾ ਜੀ, ਜਿਨ੍ਹਾਂ ਤੋਂ ਚੌਕੀ ਇੰਚਾਰਜ ਛੀਂਟਾ ਵਾਲਾ SSP ਇੰਸਪੈਕਟਰ ਸਰਬਜੀਤ ਸਿੰਘ ਸਮੇਤ ਪੁਲਿਸ ਪਾਰਟੀ ਨੇ ਇੱਕ ਲੇਡੀਜ਼ ਨੌਂ ਦਾ ਜੀ ਅਮਰਪਾਲੀ ਉਰਫ ਜੋਤੀ ਨੂੰ ਕਾਬੂ ਕਰਕੇ ਉਹਦੇ ਕੋਲੋਂ 10 ਗ੍ਰਾਮ ਚਿੱਟਾ ਬਰਾਮਦ ਕੀਤਾ ਜੀ ਅਤੇ ਪਰਚਾ ਦਰਜ ਕਰਤਾ ਜੀ। ਅਤੇ ਇਸੇ ਤਰ੍ਹਾਂ ਜੀ ਚੌਕੀ ਇੰਚਾਰਜ ਗਲਵੱਟੀ PSA ਬਲਕਾਰ ਸਿੰਘ ਨੇ ਆਪਣੀ ਪੁਲਿਸ ਪਾਰਟੀ ਸਮੇਤ ਇੱਕ ਲੇਡੀਜ਼ ਜਿਹਦਾ ਨਾਂ ਪਤਾ ਲੱਗਿਆ ਪਰਮਜੀਤ ਕੌਰ ਰਿੰਮੀ ਉਹਨੂੰ ਕਾਬੂ ਕਰਕੇ ਉਸ ਤੋਂ ਬਰਾਮਦ ਵੀ ਹੋਈ 10 ਗ੍ਰਾਮ ਚਿੱਟਾ ਜੀ, ਜਿਨ੍ਹਾਂ ਦੇ ਖਿਲਾਫ਼ CNDPS ਐਕਟ ਅਧੀਨ ਮੁਕੱਦਮੇ ਦਰਜ ਕਰ ਦਿੱਤੇ ਜੀ ਅਤੇ ਤਫਤੀਸ਼ ਜਾਰੀ ਹੈ ਜੀ। ਅਤੇ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਖਿਲਾਫ਼ ਨਸ਼ਾ ਵੇਚਣ ਦੀਆਂ FIRs ਅਲੱਗ ਅਲੱਗ ਦਰਜ ਨੇ ਜੀ, ਉਹ ਡਿਊਰਿੰਗ ਇਨਵੈਸਟੀਗੇਸ਼ਨ ਸੀ ਬੱਚਾ। ਦੋਵੇਂ ਔਰਤਾਂ ਦੇ ਖਿਲਾਫ਼ ਪਏ ਨੇ ਜੀ? ਦੋਨੇ ਲੇਡੀਜ਼ ਸੀ ਜੀ, ਹਾਂਜੀ ਜੀ, ਦੋਨੇ ਲੇਡੀਜ਼ ਸੀ। ਨਹੀਂ ਜਿਹੜੇ ਪਰਚੇ ਦਰਜ ਨੇ ਪਹਿਲਾਂ ਵੀ ਉਹ ਵੀ ਦੋਨਾਂ 'ਤੇ ਹੀ ਆਏ? ਦੋਨਾਂ 'ਤੇ ਜੀ, ਹਾਂ ਪ੍ਰੀਵੀਅਸ ਰਿਕਾਰਡ ਇਹਨਾਂ ਦਾ ਪਰਚੇ ਦਰਜ ਹੋਏ ਨੇ ਜੀ, NDPS ਦੇ ਪਰਚੇ ਦਰਜ ਹੋਏ ਨੇ ਜੀ। ਅਤੇ ਹੁਣ ਫਰਦਰ ਕੀ ਕਾਰਵਾਈ ਜੀ? ਇਹਨਾਂ ਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਾਂਗੇ ਜੀ, ਪੁਲਿਸ ਰਿਮਾਂਡ ਹਾਸਲ ਕਰਕੇ ਜੀ ਫਰਦਰ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਜੀ। ਕੁਛ ਪਤਾ ਲੱਗਿਆ ਜੀ ਕਿੱਥੋਂ ਲਿਆਉਂਦੇ ਸੀ, ਕਿੱਥੇ? ਉਹ ਅਸੀਂ ਪੁੱਛਗਿੱਛ ਕਰਾਂਗੇ ਜੀ, ਪੁਲਿਸ ਰਿਮਾਂਡ ਹਾਸਲ ਕਰਕੇ ਜਿਹਨਾਂ ਦੇ ਬੈਕਵਰਡ ਲਿੰਕੇਜ ਫਾਰਵਰਡ ਲਿੰਕੇਜ ਦੀ ਡਿਟੇਲ ਸੀ।